हाँ जी, स्वागत करते हैं ਤੁਹਾਡਾ ਆਪਣੇ YouTube ਟੈਕਨੀਕਲ ਸੰਧੂ। ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ। ਤੇ ਜਿਵੇਂ ਤੁਸੀਂ ਵੀਡੀਓ ਸਟਾਰਟਿੰਗ ਵਿੱਚ ਵੀਡੀਓ ਦੇ ਵਿੱਚ ਆਡੀਓ ਸਪੈਕਟਰਮ ਵਾਲਾ ਇਫੈਕਟ ਵੇਖਿਆ ਸੀਗਾ ਤੇ ਉਹ ਆਪਾਂ ਕਿਵੇਂ ਲਾਉਣਾ ਉਹ ਆਪਾਂ ਦੱਸਾਂਗੇ ਇਸ ਵੀਡੀਓ ਦੇ ਵਿੱਚ। ਫਿਰ ਆਪਾਂ ਸਾਰਿਆਂ ਤੋਂ ਪਹਿਲਾਂ ਕਿਨੇਮਾਸਟਰ ਐਪਲੀਕੇਸ਼ਨ ਖੋਲ ਲੈਣਾ ਹੈਗਾ। ਹਾਂਜੀ, ਕਿਨੇਮਾਸਟਰ ਐਪਲੀਕੇਸ਼ਨ ਖੋਲ੍ਹਣ ਤੋਂ ਬਾਅਦ ਤੁਸੀਂ ਇੱਥੇ ਪਲੱਸ ਦੇ ਟੱਚ ਕਰ ਲੈਣਾ ਤੇ ਇਹਨਾਂ ਤਿੰਨਾਂ ਰੇਸ਼ਿਆਂ 'ਚ ਕੋਈ ਵੀ ਇੱਕ ਰੇਸ਼ੋ ਸਿਲੈਕਟ ਕਰ ਲੈਣੀ ਆ। ਤੇ ਰੇਸ਼ੋ ਸਿਲੈਕਟ ਕਰਨ ਤੋਂ ਬਾਅਦ ਆਪਾਂ ਇੱਥੇ ਮੀਡੀਆ ਦੇ ਵਿੱਚ ਜਾਣਾ ਤੇ ਮੀਡੀਆ ਦੇ ਵਿੱਚ ਜਾਣ ਤੋਂ ਬਾਅਦ ਜਿਹੜੀ ਆਪਾਂ ਸਟਾਰਟਿੰਗ ਵਿੱਚ ਫੋਟੋ ਲੈ ਕੇ ਆਉਂਦੀ ਸੀਗੀ ਉਹੀ ਫੋਟੋ ਹੁਣ ਆਪਾਂ ਲੈ ਆਉਣੀ ਆ। ਤੇ ਫੋਟੋ ਲੈ ਕੇ ਆਉਣ ਤੋਂ ਬਾਅਦ ਆਪਾਂ ਫੋਟੋ ਨੂੰ ਸੈੱਟ ਕਰ ਲੈਣਾ ਇੱਥੇ ਤੇ ਵੀ ਫੋਟੋ ਜ਼ੂਮ ਆਊਟ ਨਾ ਹੋਵੇ ਆਪਣੇ ਆਪ। ਤੇ ਜਿਹੜੀ ਇਹ ਫੋਟੋ ਹੋਊਗੀ ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਉੱਥੋਂ ਡਾਊਨਲੋਡ ਕਰ ਲਿਓ। ਤੇ ਫਿਰ ਆਪਾਂ ਇਹਦੀ ਫੋਟੋ ਦੀ ਲੈਂਥ ਵਧਾ ਲੈਣੀ 30 ਸਕਿੰਟ ਤੱਕ। ਤੇ 30 ਸਕਿੰਟ ਤੱਕ ਲੈਂਥ ਵਧਾਉਣ ਤੋਂ ਬਾਅਦ ਆਪਾਂ ਕਿਹਨਾਂ ਓਕੇ 'ਤੇ ਟੱਚ ਕਰ ਦਿੰਦੇ। ਫਿਰ ਆਪਾਂ ਜਾਣਾ ਬੈਕ ਤੇ ਲੇਅਰ ਦੇ ਵਿੱਚ ਤੇ ਮੀਡੀਆ ਦੇ ਵਿੱਚ। ਤੇ ਜਿਹੜੀ ਆਪਾਂ ਸਟਾਰਟਿੰਗ ਦੇ ਵਿੱਚ ਰੈਡ ਸਕਰੀਨ ਲੈ ਕੇ ਆਉਂਦੀ ਸੀਗੀ, ਜਿਹੜਾ ਆਪਾਂ ਸੌਂਗ ਸਟਾਰਟਿੰਗ ਦੇ ਵਿੱਚ ਲੈ ਕੇ ਆਉਂਦਾ ਸੀਗਾ ਉਹ ਆਪਾਂ ਲੈ ਆਉਣਾ ਹੁਣ। ਤੇ ਇਹ ਵੀਡੀਓ ਹੈਗੀ ਆ ਹੁਣ ਮੇਰੇ ਖਿਆਲ 'ਚ ਹਰਮਨ ਸਿੱਧੂ 84 ਇੰਸਟਾਗ੍ਰਾਮ ਆਈਡੀ ਤੇ ਜੱਟ 84 ਰਿਕਾਰਡ ਇਹ ਹੈਗਾ YouTube ਚੈਨਲ। ਤੇ ਬਾਈ YouTube ਚੈਨਲ 'ਤੇ ਰੈਡ ਸਕਰੀਨ ਪਾਉਂਦਾ ਹੁੰਦਾ, ਬਾਈ ਦਾ ਚੈਨਲ ਜ਼ਰੂਰ ਚੈੱਕ ਕਰ ਲਿਓ। ਤੇ ਬਾਈ ਦੇ ਥੱਲੇ ਕਮੈਂਟ ਕੀਤਾ ਹੋਊਗਾ, ਜਦੋਂ ਬਾਈ ਵੀਡੀਓ ਵੇਖੋ ਤਾਂ ਕਮੈਂਟ ਕਰੂਗਾ ਪੱਕਾ, ਮੈਨੂੰ ਪਤਾ ਕਿਉਂਕਿ ਆਪਣੀ ਪਹਿਲਾਂ ਵਾਲੀ ਵੀਡੀਓ 'ਤੇ ਬਾਈ ਨੇ ਕਮੈਂਟ ਕੀਤਾ ਸੀਗਾ ਤੇ ਉਹ 'ਤੇ ਕੀਤਾ ਸੀਗਾ ਬਈ ਮੈਂ ਬਾਈ ਹੁਣ ਵੀਡੀਓ ਦੇਖਣ ਲੱਗਾ ਸੀਗਾ। ਤੇ ਬਾਈ ਦਾ ਬਹੁਤ ਹੀ ਬਹੁਤ ਧੰਨਵਾਦ, ਬਾਈ ਆਪਣੇ ਚੈਨਲ 'ਤੇ ਵੀ ਆਏਗਾ। ਤੇ ਫਿਰ ਆਪਾਂ ਜਿਹੜਾ ਬਾਈ ਦਾ ਲੋਗੋ ਹੋਊਗਾ ਆਪਾਂ ਕ੍ਰੋਪ ਕਰ ਲੈਣਾ ਤੇ ਫਿਰ ਆਪਾਂ ਜਾਣਾ ਬੈਕ 'ਤੇ ਜਿਹੜੀ ਕ੍ਰੋਮਾ ਕੀ ਹੋਊਗੀ ਉਹਨੂੰ ਆਪਾਂ ਕਰ ਲੈਣਾ ਇਨੇਬਲ। ਤੇ ਕ੍ਰੋਮਾ ਕੀ ਇਨੇਬਲ ਕਰਨ ਤੋਂ ਬਾਅਦ ਜਾਣਾ ਆਪਾਂ ਬੈਕ 'ਤੇ ਜਿਹੜੀ ਐਡਜਸਟਮੈਂਟ ਹੋਊਗੀ ਉਹਨੂੰ ਆਪਦੇ ਹਿਸਾਬ ਨਾਲ ਐਡਜਸਟ ਕਰ ਲੈਣਾ ਆਪਾਂ। ਤੇ ਤੁਸੀਂ ਵੇਖ ਸਕਦੇ ਹੋ ਕੀ ਫਰਕ ਪੈਂਦਾ ਹੁੰਦਾ ਇਹਦੇ ਨਾਲ, ਕਿਉਂਕਿ ਕਈ ਵੀਰ ਆਪਣੇ ਨਵੀਂ ਐਡਜਸਟਮੈਂਟ ਸੈੱਟ ਕਰਦੇ ਹੁੰਦੇ ਤੇ ਉਹਨਾਂ ਦੀ ਫਿਰ ਰੈਡ ਸਕਰੀਨ ਹੀ ਰਹਿ ਜਾਂਦੀ ਹੁੰਦੀ ਹੈ ਤੇ ਉਹ ਫਿਰ ਭੈੜੀ ਜਿਹੀ ਲੱਗਦੀ ਆ। ਤੇ ਆਪਾਂ ਫਿਰ ਐਡਜਸਟਮੈਂਟ ਸੈੱਟ ਕਰ ਲੈਣੀ ਆ। ਤੇ ਆਪਦੇ ਹਿਸਾਬ ਨਾਲ ਸਾਈਜ਼ ਵੇਖ ਲਓ ਤੁਸੀਂ ਕਿੰਨਾ ਲੈਣਾ ਹੋਇਆ, ਉਹ ਆਪਣੇ ਕਹਿਣ ਦਾ ਮਤਲਬ ਸਾਈਜ਼ ਵੇਖ ਲਓ ਕਿੰਨਾ ਰੱਖਣਾ ਹੋਇਆ ਤੁਸੀਂ। ਤੇ ਫਿਰ ਆਪਾਂ ਇਹਨੂੰ ਸੈੱਟ ਕਰਕੇ ਇੱਥੇ ਲਾ ਲੈਣਾ ਤੇ ਫਿਰ ਆਪਾਂ ਓਕੇ ਟੱਚ ਕਰ ਦੇਣਾ। ਤੇ ਫਿਰ ਆਪਾਂ ਇਹਨਾਂ ਲੇਅਰ ਦੇ ਵਿੱਚ ਤੇ ਹੈਂਡਰਾਈਟਿੰਗ ਦੇ ਵਿੱਚ ਤੇ ਫਿਰ ਜਿਹੜਾ ਵਾਈਟ ਪੈਡ 'ਤੇ ਕਰਦੇ ਹੁੰਦੇ ਆਪਾਂ ਵਾਈਟ ਪੈਡ 'ਤੇ ਕਰ ਲੈਣਾ ਹੁਣ। ਤੇ ਹੋਰ ਸੁਣਾਓ ਕੀ ਹਾਲ ਨੇ ਸਭ ਦੇ, ਤੇ ਕਿੱਥੋਂ ਕਿੱਥੋਂ ਜੁੜੇ ਆਪਣੇ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਫਿਰ ਆਪਾਂ ਜਿਹੜਾ ਇੱਥੇ ਵਾਈਟ ਪੈਡ ਕੀਤਾ ਹੈਗਾ ਇਹਦੀ ਲੈਂਥ ਵਧਾ ਲੈਣੀ ਆ ਆਪਾਂ, ਸਾਈਜ਼ ਵਧਾ ਲੈਣਾ ਹੈਗਾ ਪਹਿਲਾਂ ਤਾਂ। ਤੇ ਫਿਰ ਆਪਾਂ 3 ਡਾਟ 'ਤੇ ਟੱਚ ਕਰਕੇ ਸੈਂਡ ਟੂ ਬੈਕ ਕਰ ਦਿੰਦੇ, ਜਿਹੜੀ ਅਲਫਾ ਪੇਸਟੀ ਹੋਊਗੀ ਉਹਨੂੰ ਆਪਦੇ ਹਿਸਾਬ ਨਾਲ ਵੇਖ ਲਓ ਕਿੰਨੀ ਰੱਖਣੀ, ਇੰਨੀ ਕੁ ਬਹੁਤ ਆ ਹੁਣ। ਤੇ ਫਿਰ ਆਪਾਂ ਇਹਦੀ ਲੈਂਥ ਵਧਾ ਲੈਣੀ ਹੁਣ ਜਿੱਥੋਂ ਤੱਕ ਆਪਣੀ ਰੈਡ ਸਕਰੀਨ ਹੋਊਗੀ। ਤੇ ਰੈਡ ਸਕਰੀਨ ਆਪਣੀ ਇੱਥੋਂ ਤੱਕ ਆ ਤੇ ਬਾਈ ਦੇ ਇੱਥੇ ਐਂਡ 'ਤੇ ਵੀ ਆਇਆ ਵਾ ਲੋਗੋ ਪਾਇਆ ਵਾ। ਤੇ ਆਪਾਂ ਹੁਣ ਇੱਥੇ ਜਾ ਕੇ ਕ੍ਰੋਪ ਕਰ ਲੈਣਾ ਜਗਾਰਡਮੈਂਟ। ਤੇ ਆਪਾਂ ਫੋਟੋ ਕ੍ਰੋਪ ਕਰ ਲਈ ਤੇ ਸੈਟਿੰਗ ਦੇ ਵਿੱਚ ਜਾਂਦੇ ਹੁਣ ਆਪਾਂ। ਤੇ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਜਿਹੜੀ ਆਡੀਓ ਫੇਟ ਆਊਟ ਹੋਊਗੀ ਉਹ ਆਪਾਂ ਕਰ ਦੇਣੀ ਹੈ ਬੰਦ। ਤੇ ਫਿਰ ਸਟਾਰਟਿੰਗ ਦੇ ਵਿੱਚ ਜਾਣਾ ਤੇ ਜਿਹੜਾ ਆਪਾਂ ਸਟਾਰਟਿੰਗ ਦੇ ਵਿੱਚ ਇਫੈਕਟ ਲਾਇਆ ਸੀਗਾ ਆਡੀਓ ਸਪੈਕਟਰਮ ਵਾਲਾ ਉਹ ਆਪਾਂ ਹੁਣ ਲਾਉਣੇ ਆ ਇੱਥੇ। ਤੇ ਜਾਣਾ ਲੇਅਰ ਦੇ ਵਿੱਚ ਤੇ ਮੀਡੀਆ ਦੇ ਵਿੱਚ ਤੇ ਸਨੈਪਟਿਊਬ ਦੇ ਵਿੱਚ ਪਿਆ ਹੋਊਗਾ ਇਫੈਕਟ ਆਪਣੇ ਕੋਲੇ। ਤੇ ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਉੱਥੋਂ ਡਾਊਨਲੋਡ ਕਰ ਲਿਓ। ਤੇ ਇਹ ਲਾਉਣਾ ਕਿਵੇਂ ਬਸ ਸੌਖਾ ਹੀ ਹੈ, ਸਿੰਪਲ ਹੀ ਬਲੈਂਡਿੰਗ ਦੇ ਵਿੱਚ ਜਾਣਾ ਤੇ ਆਪਾਂ ਸਕਰੀਨ ਦੇ ਵਿੱਚ ਜਾਣਾ। ਤੇ ਜਿਹੜੀ ਵੀਡੀਓ ਹੁੰਦੀ ਆਪਾਂ ਸਟਾਰਟਿੰਗ ਤੋਂ ਤਾਂ ਬਣਾਉਣੇ ਹੁੰਦੇ ਆ ਕਿਉਂਕਿ ਕਈ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਹੁੰਦੇ ਆ ਤੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕੁਝ, ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ। ਤੇ ਜਿਹੜੇ ਨਵੇਂ ਆਏ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣ। ਤਾਂ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਉਹਨਾਂ ਦਾ ਸਵਾਗਤ ਕਰਦੇ ਹਾਂ ਆਪਾਂ ਇੱਕ ਵਾਰੀ ਫਿਰ। ਤੇ ਫਿਰ ਆਪਾਂ ਇਸ ਸਾਊਂਡ ਦੇ ਵਿੱਚ ਜਿਹੜੀ ਸਾਊਂਡ ਹੋਊਗੀ ਉਹ ਆਪਾਂ ਕਰ ਦੇਣੀ ਹੈ ਬੰਦ। ਤੇ ਸਾਊਂਡ ਬੰਦ ਕਰਨ ਤੋਂ ਬਾਅਦ ਕਿਹਨਾਂ ਆਪਾਂ ਇੱਥੇ ਵੀਡੀਓ ਚਲਾ ਕੇ ਵੇਖ ਲੈਣੀ ਹੈ ਹੁਣ। ਤਾਂ ਇਹ ਜਿਹੜਾ ਤੁਸੀਂ ਆਪਾਂ ਇਫੈਕਟ ਲਾਇਆ ਇੱਥੇ ਆਡੀਓ ਸਪੈਕਟਰਮ ਵਾਲਾ ਤੁਸੀਂ ਜਿੱਥੇ ਮਰਜ਼ੀ ਲਾ ਸਕਦੇ ਹੋ, ਤਾਂ ਵੀ ਲਾ ਸਕਦੇ ਹੋ, ਥੱਲੇ ਵੀ ਲਾ ਸਕਦੇ ਹੋ, ਸੈਂਟਰ 'ਚ ਵੀ ਲਾ ਸਕਦੇ ਹੋ, ਸਾਈਡ 'ਤੇ ਵੀ ਲਾ ਸਕਦੇ ਹੋ। ਤੇ ਜਿੱਥੇ ਤੁਹਾਡਾ ਜੀਅ ਕਰਦਾ ਉੱਥੇ ਲਾ ਲਿਓ। ਤੇ ਫਿਰ ਆਪਾਂ ਇੱਥੇ ਓਕੇ 'ਤੇ ਟੱਚ ਕਰ ਦਿੰਦੇ ਤੇ ਫਿਰ ਆਪਾਂ ਬਾਕੀ ਦੀ ਵੀਡੀਓ ਬਣਾਉਣੇ ਹੁਣ ਆਪਾਂ ਜਾਂਦੇ ਲੇਅਰ ਦੇ ਵਿੱਚ ਤੇ ਮੀਡੀਆ ਦੇ ਵਿੱਚ। ਤੇ ਜਿਹੜਾ ਮੈਂ ਇੱਥੇ ਇਫੈਕਟ ਲੈ ਕੇ ਆਇਆ ਸੀਗਾ ਇਹਦਾ ਲਿੰਕ ਡਿਸਕ੍ਰਿਪਸ਼ਨ 'ਚ ਹੋਊਗਾ, ਉੱਥੋਂ ਡਾਊਨਲੋਡ ਕਰ ਲਿਓ। ਤੇ ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਲਿੰਕ ਕਿੱਥੇ ਆ, ਤਾਂ ਆਪਣਾ ਉੱਤੇ ਲਿਖਿਆ ਹੋਊਗਾ ਇਫੈਕਟ ਲਿੰਕ, ਵੀਡੀਓ ਇਫੈਕਟ ਲਿੰਕ ਤੇ ਉਹਦੇ ਥੱਲੇ ਲਿੰਕ ਹੋਊਗਾ। ਤੇ ਫਿਰ ਫੋਟੋ ਦਾ ਲਿੰਕ ਹੋਊਗਾ ਤੇ ਰੈਡ ਸਕਰੀਨ ਦਾ ਤੁਸੀਂ ਸਰਚ ਕਰ ਲਿਓ, ਠੀਕ ਆ। ਤੇ ਮੈਂ ਤੁਹਾਨੂੰ ਦੱਸਿਆ ਸੀਗਾ ਬਾਈ ਦਾ YouTube ਚੈਨਲ ਆ। ਤੇ ਫਿਰ ਆਪਾਂ ਜਾਣਾ ਇੱਥੇ ਫੇਵਰਟ ਦੇ ਵਿੱਚ ਤੇ ਫੇਵਰਟ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਥੱਲੇ ਜਾਂਦੇ ਹਾਂ ਇੱਥੇ। ਤਾਂ ਥੱਲੇ ਜਾਣ ਤੋਂ ਬਾਅਦ ਜਿਹੜੀ ਆ ਆਪਣਾ ਲੋਗੋ ਹੋਊਗਾ ਆਪਾਂ ਇਹਨੂੰ ਲੈ ਆਉਣੇ ਹੁਣ। ਤੇ ਲੋਗੋ ਜਿਹੜਾ ਸਾਈਜ਼ ਹੋਊਗਾ ਉੱਥੇ ਆਪਦੇ ਹਿਸਾਬ ਨਾਲ ਹੁਣ ਤੁਸੀਂ ਥੋੜ੍ਹੇ ਜਿਹੇ ਡਿਪੈਂਡ ਕਰਦਾ ਕਿੰਨਾ ਰੱਖਣਾ ਤੁਸੀਂ। ਤੇ ਫਿਰ ਆਪਾਂ ਇਹਨੂੰ ਇੱਥੇ ਕਰਕੇ ਲਾ ਦਿੰਦੇ ਹਾਂ, ਜੇ ਆਪਾਂ ਇੱਥੇ ਕਰਕੇ ਲਾ ਦਿੰਦੇ ਫਿਰ ਖਾਸਾ ਦੀ ਨਾ ਨਹੀਂ। ਤੇ ਇਹ ਆਪਾਂ ਇੱਥੇ ਕਰਕੇ ਲਾਤਾ ਹੁਣ। ਤੇ ਫਿਰ ਆਪਾਂ ਜਾਂਦੇ ਇੱਥੇ ਥੱਲੇ ਤੇ ਜਿਹੜੀ ਐਡਜਸਟਮੈਂਟ ਹੋਊਗੀ ਉਹ ਆਪਦੇ ਹਿਸਾਬ ਨਾਲ ਵੇਖ ਲਓ ਕਿਵੇਂ ਰੱਖਣੀ ਹੁਣ ਤੁਸੀਂ। ਤੇ ਫਿਰ ਆਪਾਂ ਇਹਦੀ ਵੀ ਲੈਂਥ ਵਧਾ ਲਈਏ ਹੁਣ। ਤੇ ਲੈਂਥ ਵਧਾਉਣ ਤੋਂ ਬਾਅਦ ਕਿਹੜਾ ਆਪਾਂ ਉੱਪਰ ਓਕੇ 'ਤੇ ਟੱਚ ਕਰ ਦਈਏ ਤੇ ਫਿਰ ਜਾਂਦੇ ਲੇਅਰ ਦੇ ਵਿੱਚ ਤੇ ਮੀਡੀਆ ਦੇ ਵਿੱਚ ਤੇ ਫੇਵਰਟ ਦੇ ਵਿੱਚ ਜਾਂਦੇ ਆਪਾਂ। ਤੇ ਫਿਰ ਆਪਣਾ ਜਿਹੜਾ ਬਾਰਡਰ ਲਾਇਆ ਸੀਗਾ ਸਟਾਰਟਿੰਗ ਦੇ ਵਿੱਚ ਉਹ ਲੈ ਆਉਣਾ ਹੁਣ ਆਪਾਂ। ਤੇ ਆਹ ਬਾਰਡਰ ਲਾਇਆ ਸੀਗਾ ਤੇ ਇਹਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਹੋਊਗਾ, ਆਲ ਬਾਰਡਰਸ ਨਿਕਲ ਲਿਖਿਆ ਹੋਊਗਾ। ਤੇ ਉੱਥੋਂ ਤੁਸੀਂ ਡਾਊਨਲੋਡ ਕਰ ਲਿਓ, ਇਹੋ ਜਿਹੇ ਬਾਰਡਰ ਹੋਣਗੇ ਸਾਰੇ 30 ਬਾਰਡਰ ਹੋਣਗੇ। ਤੇ ਬਾਕੀ ਨਵੇਂ ਬਾਰਡਰ ਮੈਂ ਵੇਖੇ ਸੀਗੇ ਖਾਸੇ ਇੰਨੇ ਸੋਹਣੇ ਜਿਹੇ ਹੈ ਨਹੀਂ ਗੇ। ਤੇ ਕੋਈ ਚੱਕਰ ਨਹੀਂ, ਆਪਾਂ ਉਹਨਾਂ ਦੀ ਵੀ ਆਪਾਂ ਪੋਸਟਮਾਰਟਮ ਕਰਕੇ ਵੇਖਣਾ ਕਿਹੜਾ ਘੈਂਟ ਹੋਇਆ ਉਹ ਆਪਾਂ ਲੈ ਆਵਾਂਗੇ ਫਿਰ। ਤੇ ਫਿਰ ਆਪਾਂ ਇੱਥੇ ਓਕੇ 'ਤੇ ਟੱਚ ਕਰ ਦੇਣਾ। ਤੇ ਫਿਰ ਜਿਹੜੀ ਆਪਾਂ ਐਂਡ 'ਤੇ ਸੈਟਿੰਗ ਕਰਨੀ ਉਹ ਤੁਸੀਂ ਵੇਖ ਲਓ ਕੀ ਕਰਨਾ। ਤੇ ਜਿਹੜਾ ਆਪਣਾ ਲੋਗੋ ਹੋਊਗਾ 3 ਡਾਟ ਟੱਚ ਕਰਕੇ ਉਹਨੂੰ ਬਰਿੰਗ ਟੂ ਫਰੰਟ ਕਰ ਲੈਣਾ ਹੈਗਾ, ਕਿਉਂਕਿ ਕਲੀਅਰਟੀ ਘੱਟ ਜਾਂਦੀ। ਤੁਸੀਂ ਬੈਕ ਕਰਕੇ ਵੇਖ ਲਓ ਤੇ ਹੁਣ ਵੇਖ ਲਓ ਕਿਵੇਂ ਆ ਲੋਗੋ।
ਤੇ ਜਿਹੜੀ ਆਪਣੀ ਰੈਡ ਸਕਰੀਨ ਹੋਊਗੀ ਉਹ ਵੀ ਤੁਸੀਂ ਵੇਖ ਲਓ ਹੁਣ ਕਿਵੇਂ ਆ ਤੇ ਹੁਣ ਕਿਵੇਂ ਹੋ ਜਾਣੀ ਆ। ਤੇ ਤੁਹਾਨੂੰ ਪਤਾ ਲੱਗਦਾ ਵੀ ਕੋਈ ਨਾ ਕੋਈ ਫਰਕ ਤਾਂ ਪਿਆ ਇੱਥੇ। ਤੇ ਫਿਰ ਆਪਾਂ ਹੁਣ ਇੱਥੇ ਵੀਡੀਓ ਚਲਾ ਕੇ ਵੇਖਦੇ ਆ। ਤੇ ਫਿਰ ਆਪਾਂ ਜਿਹੜਾ ਇੱਕ ਹੋਰ ਇਫੈਕਟ ਲਾਇਆ ਸੀ ਉਹ ਆਪਾਂ ਪਹਿਲੀ ਵੀਡੀਓ ਅਪਲੋਡ ਕੀਤੀ ਆ, ਤਾਂ ਤੁਸੀਂ ਮਾੜਾ ਜਿਹਾ ਵੇਖ ਲਓ, ਆਪਣੇ ਚੈਨਲ ਖੋਲ੍ਹ ਕੇ ਵੀਡੀਓ ਚੈੱਕ ਕਰ ਲਿਓ। ਤੇ ਆਪਣੀ ਵੀਡੀਓ ਅੱਜ ਦੀ ਇਹੀ ਸੀਗੀ, ਤੇ ਜਿਹੜਾ ਆਡੀਓ ਸਪੈਕਟਰਮ ਹੋਊਗਾ ਇਹਦੇ ਲਿੰਕ ਡਿਸਕ੍ਰਿਪਸ਼ਨ 'ਚ ਹੋਊਗਾ। ਤਾਂ ਤੁਹਾਨੂੰ ਆਪਣੀ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀ ਵੀਡੀਓ ਆਉਂਦੀਆਂ ਰਹਿਣਗੀਆਂ। ਤਾਂ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਹੀ ਬਹੁਤ ਧੰਨਵਾਦ।